स्वागत करते हैं जी एक बार फिर आप सब दा इस रिलीजियस सैगमेंट में। गीता का सार की है कि सानू उपदेश मिलता है गीता तो इस बारे असीं तुहाडे नाल पिछले कुछ महीनों तो सांझ पा रहे हैं। तो मेरा साथ दे रहे हैं आचार्य अमन जिहड़े कि एक नामवर योगी हैं। आओ इसी सफर में मुड़ तो तुहानू जोड़दे हाँ तो जानकारी लैने कि गीता की उपदेश करती है तो किवें जीवन का आधार असीं बना सकते हैं। इसमें स्वागत करते हैं आचार्य अमन का। जय हम जी नमस्कार जी वेलकम। सो आचार्य जी पिछले समय के दौरान जो वार्तालाप हुई उस बारे तुम साढ़े सांझ पाते आ रहे हो। सो अगे चलते हैं जी कि अध्याय तक असं पहुँच चुके हैं तो हूँ कितों तक जी मानसिक सोच हैगी है अर्जुन की वो की परिवर्तन आ रहा है की कुछ चल रहा है उस बारे सू दस। एक्चुअली भगती योग तो पहुँच चुके हैं। एक चैप्टर है भगती योग जी और भगती जो है वो सब तो ज़्यादा पॉपुलर रही है ना। वैसे तो सब सारा ज्ञान से अपने देश के कर्म योग ज्ञान योग लेकिन भगती सब तो पॉपुलर रही ना। और होना की है कि भगती योग भी जो अपने तो गलती हो जाए मतलब समझ भी कोई नुकसान हो सकता है। तो जे कर्म योग में समझ कोई गलती मिस हो कर जी आप भी कोई नुकसान हो सकता है। ज्ञान योग में समझ कोई गलती कर जी भी कोई नुकसान होगा। जिमें कि आप श्री कृष्ण की लाइफ में देखते हैं कि उन्होंने जी लाइफ से जो खुद सके धरती के उपर ना तो उन्होंने इस तरह घटनावां घटिया कि आपां नूं कई बार मैसेज मिल जाते हैं। जिमें कि जो श्री कृष्ण ने सब कुछ अस्टैबलिश करता सब कुछ जो भी बुराइयां सी खत्म कीतियां फाइनली की होया कि उन्होंने जी ताकत सी जो लोग से उन्होंने ताकत नैचुरली बढ़ गई। श्री कृष्ण की सपोर्ट सी संरक्षण सीगा तो उन्होंने बराबर कोई होर कोई ताकत नहीं सी उस टाइम ना। तो फिर होया कि रिजल्ट की होया कि सब जिहड़े ओ सीगे जिहड़े संरक्षण च सीगे कमांडर वगैरह सब कुछ उन्होंने की सोचा कि शायद जिहड़ी एड्डी वड्डी जित है जां साडी ताकत है वह साढ़े नहीं चल रही है भी साढ़े कर्म भी साढ़े कर्मां दे साढ़े साढ़े अधिकार च सारा कुछ तो असीं अपनी मर्जी ने दुनिया नूं चला रहे हैं और साडी ताकत नहीं चल रही जी। बस फिर की होया कि एंड जो होया सीगा वो इस तरह होया सी फाइनली जो एंड होया कि जिहड़े ओ लोग सी ओ आपस विच ही फिर एक दूसरे दे उत्ते उन्हूं दसन लग गए कि ये मेरे नाल चल रहा ठीक ठीक है। श्री कृष्ण उत्ते सब नूं ये नहीं कह रहे कि मैं ही उन्होंने जिवें अर्जुन नूं दस्सिया जां खास लोगों ये शो किया कि मैं कोई सुप्रीम पावर है ना नहीं तो वह आम एक राजा की तरह ही बिहेव करते सी ना। इस करके जिहड़े वह बाकी कमांडर वगैरह सीगे वह की सोचण लग गए सारे कि साडे नाल ही शायद चल रहे हैं ना हुण तक ना। तो उस करके फिर उन्होंने आपस में चल पे हो फिर क्योंकि ताकत बद गई उन्हों की फिर वह आपस में ही चल पे। तो फाइनली की होया कि जो श्री कृष्ण को मैसेज गया उन्होंने लास्ट की गल है जिम्मे लास्ट स्टेज से जो तो जो उन्होंने शरीर त्यागन का टाइम आ गया तो उन्होंने पता लग गया कि मतलब लोग तो इस तरह जोड़े थोड़े हो ने कि लोग ने इस तरह कर रहे हैं किसी ने दसिया उन्होंने तो श्री कृष्ण कहते कि एक्चुअली जोड़ा है यह जो हम टाइम आ चुके हैं ना क्योंकि इन्हों की जी ताकत है वो इन्नी ज़्यादा बढ़ चुकी है और अपने आप में ही समझ लग गए तो इन्होंने हूँ यही यही होना फाइनली राइट है ना। ये की एक समझ की आँदी कि फिर वो फाइनली की होया कि सारे इस तरह आपस में भी बहुत जोड़े से लड़के आपस में ही खत्म होए ना उन्होंने ना। तो एक इशारा यह मिल रहा है कि जो कर्म योग है भी जे आप ना समझिए जिन्हें कि उन्हें कर्म तो उन्होंने भी किए अच्छे ना के पर उन्होंने उन्होंने योग नहीं बनाया कर्म जिम्मे श्री कृष्ण है वह कर्म कर रहे हैं पर उन्होंने योग की तरह नाल ही कर रहे हैं ना। यानी कि वह यही रखते कि मैं करता है या मैं उन्होंने अहंकार नहीं जोड़ रहे सी। और उत्थे उन्होंने की गलती की कि उन्होंने मतलब कि असी कर्म तो किया पर समर्पण परमात्मा है ना। बस उतों जी चीज़ सी ये इशारा मिलता आपको अज के टाइम च कि आप जिम्मे कोई कोई कम्यूनिटी है कोई देश है भी वह किस तरह कर्म करे क्योंकि कई बार इस तरह होंगे कि जे तो मान लो आप जरूरत तो ज़्यादा मतलब सोचिए कि मतलब अपने नाल ही चल रही है दुनिया वह भी बहुत बड़ी समस्या से वो भी अखीर नूं फाइनल की होना। मान लो आप पहला सोचते हैं कि अपनी कम्यूनिटी दुनिया के उत्ते राज करे ठीक लोग सोचते हैं अपना देश राज करे पर यह भी हो सकता है कि जे आप नहीं समझे कर्म की परिभाषा तो जी शक्ति बधा के भी वह शक्ति चल नहीं सकती। जे लोगों के अंडरस्टैंडिंग नहीं हैगी कि कर्म को किवें समझना है तो वह आपस में चल तो जिहड़ी कम्यूनिटी दुनिया सब तो वड्डी शक्तिशाली बन जूगी जे उन्हें वो योग नूं ना समझिया कि कर्म किवें करीदा मानवता के कल्याण लिए किवें चलीदा तो उन्होंने खत्म कौन करू कोई बाहरों नहीं करूगा फिर आपस में बिल्कुल यही मतलब अखीर नूं जिहड़ा फाइनल बंदा नहीं ज्ञान नूं समझदा तो उन्हां दा जिहड़ा एंड हुंदा फाइनली उधर नूं वध जांदा। इस करके जदों भी आपां ग्रंथां दा अध्ययन करदे हां उहदे च मैसेज मिल रहे हैं। इस करके जे आप हूँ मान लो भगती योग नहीं समझते चंगी तरह जिमें कि हम अपने तुम देखो देश के उन्होंने भगती का प्रचार किया ठीक पर भगती योग में मिसअंडरसटैंड कर गए भगती कि उन्होंने कहा कि सारा कुछ ही परमात्मा ने छड़ देना वह भी गलत
ਫਿਰ ਉੱਥੇ 1000 ਸਾਲ ਦੀ ਗੁਲਾਮੀ ਲਗਭਗ ਉੱਥੇ ਆਪਣੇ ਕੋਲ ਇਤਿਹਾਸ 'ਚ ਪਈ ਹੈ, ਤੁਸੀਂ ਦੇਖੋ ਉੱਠਾ ਕੇ ਇਤਿਹਾਸ ਉੱਧਰ ਪਾਸੇ ਸ਼੍ਰੀ ਕ੍ਰਿਸ਼ਨ ਦੇ ਜਿਹੜੇ ਕਮਾਂਡਰਸ ਨੇ ਜਾਂ ਉਹ ਸੈਨਾ ਨੇ ਉਹ ਆਪਸ 'ਚ ਲੜ ਕੇ ਮਰ ਰਹੇ ਨੇ ਕਿ ਮੇਰੇ ਨੇ ਜਿੱਤ ਪ੍ਰਾਪਤ ਹੋਈ ਸੀ ਜਾਂ ਮੇਰੇ ਨਹੀਂ ਚੱਲ ਰਿਹਾ, ਜੇ ਕਰਮ ਦੀ ਮਿਸਅੰਡਰਸਟੈਂਡਿੰਗ ਹੋਊਗੀ ਤਾਂ ਵੀ ਭੁਗਤਣਾ ਪਊਗਾ, ਭਗਤੀ ਦੀ ਮਿਸਅੰਡਰਸਟੈਂਡਿੰਗ ਹੋਊਗੀ ਤਾਂ ਵੀ ਤੁਹਾਨੂੰ ਭੁਗਤਣਾ ਪਊਗਾ, ਤਾਂ ਇਸ ਕਰਕੇ ਗਿਆਨ ਵੀ ਨਾਲ ਰੱਖ ਲੈਣਾ ਕਿ ਤੁਹਾਨੂੰ ਇੱਕ ਅੰਡਰਸਟੈਂਡਿੰਗ ਕਲੀਅਰ ਹੋ ਜਾਏ ਕਿ ਐਕਚੁਅਲੀ ਸਪਿਰਚੁਅਲ ਥਾਟਸ ਕੀ ਨੇ, ਕਿ ਆਪਾਂ ਉਹਨਾਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ ਨਾ। ਇਸ ਕਰਕੇ ਸ਼੍ਰੀ ਕ੍ਰਿਸ਼ਨ ਕੀ ਕਹਿ ਰਹੇ ਨੇ ਕਿ ਉਹਨੂੰ ਸਮਝਣ ਲਈ ਕਹਿ ਰਹੇ ਨੇ ਕਿ ਮਤਲਬ ਕਿ ਜਿਵੇਂ ਪ੍ਰੈਕਟਿਸ ਤੋਂ ਵਧੀਆ ਗਿਆਨ, ਜਿਵੇਂ ਹੁਣ ਕਈ ਲੋਕ ਹੈ ਉਹ ਰਿਚੁਅਲਸ ਕਰਦੇ ਨੇ, ਜਿਵੇਂ ਆਪਾਂ ਕਹਿੰਦੇ ਹਾਂ ਨਾ, ਉਹਨਾਂ ਨੇ ਭਗਤੀ ਯੁਗ ਚੈਪਟਰ 'ਚ ਕਿਹਾ ਕਿ ਕਈ ਲੋਕ ਨੇ ਜਿਵੇਂ ਅਭਿਆਸ ਸ਼ੁਰੂ ਕਰ ਦਿੰਦੇ ਨੇ ਕਿਸੇ ਵੀ ਚੀਜ਼ ਦਾ, ਮੱਥਾ ਟੇਕਣ ਚਲੇ ਗਏ ਜਾਂ ਕੁਛ ਕਰਨ ਲੱਗੇ, ਪਰ ਉਹ ਗਿਆਨ ਉਹਦੇ 'ਚ ਨਹੀਂ ਹੈਗਾ ਨਾ, ਮਤਲਬ ਕਈ ਵਾਰੀ ਉਸ ਕਰਕੇ ਉਹ ਕਹਿੰਦੇ ਕਿ ਜਿਹੜੇ ਇਹ ਨੇ ਇਸ ਤੋਂ ਉੱਪਰ ਗਿਆਨ, ਯਾਨੀ ਕਿ ਜਿਹੜਾ ਜਿਹੜੀ ਲੋਕ ਮਤਲਬ ਇਸ ਤਰ੍ਹਾਂ ਰਿਚੁਅਲਸ ਕਰਦੇ ਨੇ ਪ੍ਰੈਕਟਿਸ ਤੋਂ ਉੱਪਰ, ਉਹਨਾਂ ਨੇ ਕਿਹਾ ਕਿ ਜਿਹੜਾ ਗਿਆਨ ਹੈ, ਯਾਨੀ ਕਿ ਗਿਆਨ ਯੋਗ ਬਣ ਗਿਆ ਨਾ, ਕਿ ਤੁਹਾਨੂੰ ਗਿਆਨ ਦੀ ਵੀ ਜ਼ਰੂਰਤ ਹੈ ਔਰ ਗਿਆਨ ਤੋਂ ਉੱਪਰ ਮਤਲਬ ਧਿਆਨ ਹੈ, ਯਾਨੀ ਕਿ ਮਤਲਬ ਗਿਆਨ ਨੂੰ ਵੀ ਰੱਖੋ ਗਿਆਨ ਵੀ ਰੱਖਣਾ, ਜੇ ਉਸ ਤੋਂ ਬੈਟਰ ਤਾਂ ਤੁਸੀਂ ਧਿਆਨ ਵੱਲ ਹੀ ਵੱਧ ਸਕਦੇ ਹੋ, ਹੋਰ ਡੀਪ ਚਲੇ ਜਾਣਾ। ਫਿਰ ਧਿਆਨ ਤੋਂ ਉੱਪਰ ਕੀ ਹੋ ਸਕਦਾ ਕਿ ਸਾਰੇ ਕਰਮਾਂ ਨੂੰ ਕਰਨਾ, ਮਾਨਵਤਾ ਦੇ ਕਲਿਆਣ ਲਈ ਕਰਨਾ, ਆਪਣੀ ਆਤਮਾ ਦੇ ਵਿਕਾਸ ਲਈ ਕਰਨਾ, ਪਰ ਉਹ 'ਚ ਮਿਸਅੰਡਰਸਟੈਂਡਿੰਗ ਨਹੀਂ ਹੋਣੀ ਚਾਹੀਦੀ, ਫਿਰ ਫਾਈਨਲੀ ਇਸ ਤਰ੍ਹਾਂ ਉਹ ਵੱਧ ਰਿਹਾ ਨਾ। ਉਹਦੇ 'ਚ ਉਹਨਾਂ ਨੇ ਦੇਖੋ ਕਰਮ ਯੋਗ ਵੀ ਪਾਤਾ, ਠੀਕ ਹੈ, ਉਹਦੀ ਵੀ ਵਿਆਖਿਆ ਕਰਤੀ, ਨਾਲ ਗਿਆਨ ਯੋਗ ਦੀ ਵੀ ਵਿਆਖਿਆ ਕਰਤੀ, ਪਰ ਫਾਈਨਲੀ ਇਸ ਤੋਂ ਬਾਅਦ ਦੱਸਣ ਤੋਂ ਬਾਅਦ ਫਿਰ ਉਹ ਮਤਲਬ ਅਰਜਨ ਨੂੰ ਭਗਤੀ ਯੋਗ ਬਾਰੇ ਵੀ ਦੱਸਣ ਜਾ ਰਹੇ ਨੇ ਕਿ ਅਰਜਨ ਜਿਹੜਾ ਭਗਤੀ ਜਿਹੜਾ ਕਰਨ ਵਾਲਾ ਹੈਗਾ ਉਹ ਮੈਨੂੰ ਬਹੁਤ ਪਿਆਰਾ ਹੈ ਨਾ, ਪਰ ਉਹ ਭਗਤੀ ਮਿਸਅੰਡਰਸਟੈਂਡਿੰਗ ਨਾਲ ਨਾ ਹੋਵੇ ਨਾ, ਇਹ ਉਹਨਾਂ ਨੇ ਉਸ ਦੇ ਵਿੱਚ ਕਿਹਾ ਨਾ। ਔਰ ਫਿਰ ਉਹ ਲੱਛਣ ਦੱਸ ਰਹੇ ਕਿ ਜਿਹੜਾ ਭਗਤੀ ਹੈ ਉਹ ਕਿਸ ਤਰ੍ਹਾਂ ਦੀ ਭਗਤੀ ਹੋਣੀ ਚਾਹੀਦੀ ਹੈ ਨਾ। ਉਹ ਜਿਵੇਂ ਕਹਿ ਰਹੇ ਨੇ ਕਿ ਅਰਜੁਨ ਉਹ ਜਿਹੜਾ ਭਗਤ ਹੈ ਉਹ ਮੇਰੇ 'ਚ ਮਨ ਲਾਵੇ, ਠੀਕ, ਯਾਨੀ ਕਿ ਇਹ ਨਹੀਂ ਹੈਗਾ ਕਿ ਉਹ ਉਹਦਾ ਰਿਚੁਅਲ 'ਚ ਧਿਆਨ ਹੋਣਾ ਚਾਹੀਦਾ ਹੈ ਜਾਂ ਕਿਸੇ ਹੋਰ 'ਚ, ਉਹ ਭਗਤੀ ਨੂੰ ਕੁਛ ਹੋਰ ਤਰੀਕੇ ਨਾਲ ਉਹਦੀ ਵਿਆਖਿਆ ਕਰ ਰਹੇ ਨੇ ਨਾ, ਕਿ ਯਾਨੀ ਕਿ ਜਿਹੜੀ ਭਗਤੀ ਹੈ ਕਿ ਮੇਰੇ ਪ੍ਰੇਮ 'ਚ ਡੁੱਬਣਾ ਨਾ, ਕਿ ਯਾਨੀ ਕਿ ਉਹਦੇ ਵਿੱਚ ਫਿਰ ਜਿਹੜਾ ਉਹ ਹੈ ਈਗੋ ਉਹ ਚਲਿਆ ਜਾਊਗਾ, ਠੀਕ ਨਾ। ਸਿਰਫ ਉਹ ਉਹ ਪਰਮਾਤਮਾ ਬਾਰੇ ਸੋਚ ਰਿਹਾ, ਉਹ ਲਾਸਟ ਸਟੇਜ ਦੀ ਗੱਲ ਕਰ ਰਹੇ ਨਾ। ਕਈ ਵਾਰੀ ਹੁੰਦਾ ਕਿ ਇਹ ਕਿ ਕਈ ਵਾਰੀ ਆਪਾਂ ਸੋਚ ਰਹੇ ਨੇ ਕਿ ਮੈਂ ਭਗਤੀ ਨੂੰ ਸਮਝਦਾ ਜਾਂ ਮੈਂ ਭਗਤ ਹੈ ਨਾ, ਪਰ ਦੂਸਰੇ ਪਾਸੇ ਕਿਹਾ ਹੈ ਕਿ ਆਪਾਂ ਨੂੰ ਆਪਣੀ ਫੈਮਿਲੀ ਤੱਕ ਦਾ ਪਤਾ, ਜਿਵੇਂ ਆਪਾਂ ਸੋਚਦੇ ਹਾਂ ਉੱਥੇ ਤੱਕ ਨਾ, ਤਾਂ ਉਹਨੂੰ ਭਗਤੀ ਨਹੀਂ ਤੁਸੀਂ ਕਹਿ ਸਕਦੇ। ਤਾਂ ਤੁਹਾਨੂੰ ਕਰਮ ਯੋਗ ਦੀ ਵੀ ਲੋੜ ਹੈ, ਕਿਉਂਕਿ ਤੁਸੀਂ ਚਾਹੁੰਦੇ ਤੁਹਾਡੇ ਬੱਚਿਆਂ ਦੀ ਪ੍ਰੋਗਰੈਸ ਹੋਵੇ, ਤਾਂ ਤੁਹਾਨੂੰ ਕਰਮ ਕਰਕੇ ਉਹਨਾਂ ਦੀ ਪ੍ਰੋਗਰੈਸ ਹੋਏਗੀ, ਉਹਨਾਂ ਨੂੰ ਐਜੂਕੇਸ਼ਨ ਦਿਵਾਉਣੀ ਹੈ, ਤੁਸੀਂ ਕਹਿੰਦੇ ਕਿ ਘਰ ਵੀ ਬਣਾਏ। ਜਿਹੜਾ ਭਗਤ ਹੁੰਦਾ ਹੈਗਾ ਉਹ ਕਦੇ ਘਰ ਬਣਾਉਣ ਦੀ ਨਹੀਂ ਸੋਚੂਗਾ, ਉਹ ਕਦੇ ਕੋਠੀ ਪਾਉਣ ਦੀ ਨਹੀਂ ਸੋਚੂਗਾ, ਕਿਉਂਕਿ ਉਹ ਤਾਂ ਭਗਤੀ ਹੈ ਪਰਮਾਤਮਾ ਦਾ। ਮੀਰਾ ਭਗਤ ਸੀ ਨਾ ਜਿਵੇਂ, ਨਾ ਤਾਂ ਉਹ ਭਗਤੀ ਨੂੰ ਮਿਸਅੰਡਰਸਟੈਂਡ ਨਹੀਂ ਕਰਨਾ। ਤਾਂ ਉੱਥੇ ਕੀ ਕਰਨਾ, ਜੇ ਤੁਹਾਡੀ ਇਸ ਤਰ੍ਹਾਂ ਦੀ ਫੀਲਿੰਗ ਹੈ ਕਿ ਮੈਂ ਭਗਵਾਨ ਦਾ ਭਗਤ ਵੀ ਬਣਾ ਅਤੇ ਕੋਠੀਆਂ ਵੀ ਪਾਵਾਂ, ਤਾਂ ਜਿਹੜੀ ਕੋਠੀਆਂ ਵਾਲੀਆਂ ਡਿਜ਼ਾਇਰ ਨੇ ਤਾਂ ਉਹ ਫਿਰ ਕਰਮਯੋਗੀ ਬਣ ਕੇ ਪੂਰੀਆਂ ਹੋਣੀਆਂ, ਕਿ ਤੁਸੀਂ ਕਰਮ ਕਰੋ ਪਰ ਉਸ ਤਰ੍ਹਾਂ ਦੀ ਕੋਠੀ ਜਾਂ ਉਸ ਤਰ੍ਹਾਂ ਬਣਾਓ ਕਿ ਉਹ ਕਮ ਸੇ ਕਮ ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹ ਸਮਾਜ ਦਾ ਕੀ ਭਲਾ ਕਰ ਸਕਦੇ ਨੇ, ਜਾਂ ਉਦੋਂ ਆਪਾਂ ਬੈਟਰ ਕਿਵੇਂ ਸਮਾਜ ਬਣਾ ਸਕਦੇ, ਤਾਂ ਉਸ ਤਰ੍ਹਾਂ ਦੇ ਪਲ ਨੂੰ ਸੋਚਣਾ ਨਾ। ਫਿਰ ਜਿਵੇਂ ਕਿ ਇੱਕ ਸ਼੍ਰੀ ਕ੍ਰਿਸ਼ਨ ਦੀ ਲਾਈਫ ਹੈ, ਤੁਸੀਂ ਦੇਖੋ ਕਿ ਜਿਵੇਂ ਇੱਕ ਉਹਨਾਂ ਦਾ ਮਿੱਤਰ ਸੀ, ਹੁਣ ਜਿਵੇਂ ਨਾ ਮਤਲਬ ਆਪਾਂ ਗੱਲ ਕਰਦੇ ਹਾਂ, ਜਿਵੇਂ ਪਹਿਲਾਂ ਆਪਾਂ ਦੁਆਰਕਾ ਜਿਹੜੀ ਬਣਾਈ ਸੀ ਉਹਦੀ ਗੱਲ ਕੀਤੀ, ਇੱਕ ਉਹਨਾਂ ਦਾ ਮਿੱਤਰ ਸੀਗਾ ਸੁਦਾਮਾ ਨਾ, ਸੁਦਾਮਾ ਹਾਂ ਨਾ, ਉਹ ਫੇਮਸ ਕਾਫੀ ਬਾਣੀ ਸੀ ਉਹਨਾਂ ਦਾ ਮੈਂਸ਼ਨ ਹੈ ਨਾ, ਉਹ ਪ੍ਰੇਮ ਦੀ ਇੱਕ ਐਗਜ਼ਾਮਪਲ ਹੈ ਨਾ, ਕਿ ਜਦੋਂ ਬਚਪਨ 'ਚ ਸ਼੍ਰੀ ਕ੍ਰਿਸ਼ਨ ਅਤੇ ਸੁਦਾਮਾ ਮਤਲਬ ਪੜ੍ਹਦੇ ਸੀ ਇਕੱਠੇ, ਤਾਂ ਉਹ ਇਹ ਰੋਇਲ ਫੈਮਿਲੀ ਜੋ ਸੀ ਸ਼੍ਰੀ ਕ੍ਰਿਸ਼ਨ, ਉਹ ਇੱਕ ਗਰੀਬ ਕੋਈ ਬ੍ਰਾਹਮਣ ਫੈਮਿਲੀ ਸੀ ਨਾ, ਤਾਂ ਉਹ ਇਕੱਠੇ ਸੀ, ਤਾਂ ਉਹ ਉਸ ਟਾਈਮ ਸ਼੍ਰੀ ਕ੍ਰਿਸ਼ਨ ਨੇ ਕਾਫੀ ਗੱਲਾਂ ਵੀ ਕਹੀਆਂ, ਮਤਲਬ ਦੱਸਿਆ ਹੋਣਾ ਕਿ ਮੈਨੂੰ ਤੂੰ ਮੈਨੂੰ ਜਦੋਂ ਮਰਜ਼ੀ ਮਿਲੀ ਮੈਂ ਤੇਰਾ ਮਿੱਤਰ ਹੈ ਪ੍ਰੇਮ ਹੈ ਨਾ। ਤਾਂ ਉਹ ਜਿਹੜਾ ਸੁਦਾਮਾ ਸੀਗਾ ਉਹ ਪ੍ਰੇਮ ਕਰਦਾ ਕ੍ਰਿਸ਼ਨ ਨੂੰ ਨਾ, ਉਹ ਵੀ ਵੱਡਾ ਹੁੰਦਾ ਬਾਅਦ 'ਚ ਲਾਈਫ ਕਿਤੇ ਅਲੱਗ ਅਲੱਗ ਜਾ ਕੇ ਰਹਿਣ ਲੱਗ ਜਾਂਦੇ, ਉਹ ਦੁਆਰਕਾ ਜਾ ਕੇ ਰਾਜਾ ਬਣਾ ਆਪਣਾ ਰਾਜ ਸਥਾਪਿਤ ਕਰ ਲੈਂਦੇ ਨੇ, ਉਹ ਕਿਤੇ ਹੋਰ ਪੋਰਬੰਦਰ ਉੱਧਰਲੀ ਸਾਈਡ 'ਤੇ ਜਾ ਕੇ ਕਿਤੇ ਆਪਣਾ ਘਰ ਘੁਰ ਛੋਟਾ ਜਿਹਾ ਬਣਾ ਕੇ, ਅਤੇ ਮਤਲਬ ਉਹ ਪਤਨੀ ਬੱਚਿਆਂ ਨਾਲ ਰਹਿ ਰਹੇ ਨੇ, ਔਰ ਬਹੁਤ ਹੀ ਗਰੀਬ ਨੇ, ਮਤਲਬ ਕੰਮ ਨਹੀਂ ਚੱਲ ਰਿਹਾ ਉਹਨਾਂ ਦਾ, ਸਮਝ ਲਓ ਕਿ ਜੋ ਵੀ ਆ ਕਰਨਾ। ਅਤੇ ਲੇਕਿਨ ਉਹ ਸ਼੍ਰੀ ਕ੍ਰਿਸ਼ਨ ਨੂੰ ਯਾਦ ਕਰਦੇ ਆ ਕਿ ਉਹਨੂੰ ਪਤਾ ਵੀ ਇੱਕ ਮੇਰਾ ਇਸ ਤਰ੍ਹਾਂ ਮਿੱਤਰ ਸੀ, ਹੀ ਵਾਜ਼ ਵੈਰੀ ਲਵਲੀ ਵੈਰੀ ਨਾਈਸ, ਤਾਂ ਉਹਨਾਂ ਉਹ ਅਕਸਰ ਆਪਣੀ ਪਤਨੀ ਨਾਲ ਗੱਲਾਂ ਕਰਦੇ ਆ, ਮਤਲਬ ਕਿ ਮਤਲਬ ਪਰ ਉਹ ਜਾ ਨਹੀਂ ਰਹੇ, ਕਿਉਂਕਿ ਉਹਦੀ ਜਿਹੜੀ ਉਹਦੀ ਸਟੇਜ ਹੈ ਅਤੇ ਸ਼੍ਰੀ ਕ੍ਰਿਸ਼ਨ ਦੀ ਸਟੇਜ ਦਾ ਫਰਕ ਕਾਫੀ ਪੈ ਚੁੱਕਿਆ, ਕਿਉਂਕਿ ਉਹ ਰਾਜਾ ਬਣ ਗਏ ਬਿਲਕੁਲ, ਅਤੇ ਉਸ ਦਾ ਮਾਂ ਵਿਚਾਰਾ ਉੱਥੇ ਨਾ। ਆਮ ਤੌਰ 'ਤੇ ਵੀ ਹੁੰਦਾ ਜੀ ਕਿ ਜਦੋਂ ਐਸਾ ਰੋਜ਼ਮਰਾ ਜ਼ਿੰਦਗੀ 'ਚ ਵੀ ਹੁੰਦਾ ਤਾਂ ਅਸੀਂ ਕਈ ਵਾਰੀ ਝਿਜਕਦੇ ਹੈਗੇ ਕਿ ਬੰਦਾ ਦੂਸਰਾ ਜਿਹੜਾ ਕੀ ਪਹਿਚਾਨੇਗਾ, ਕੀ ਮੇਰੀ ਮਦਦ ਕਰੇਗਾ, ਕੀ ਮੇਰੇ ਅੱਗੇ ਸਪੋਰਟ ਕਰੇਗਾ, ਮੈਂ ਤਾਂ ਇੰਨਾ ਥੱਲੇ ਹੈਗਾ। ਸੋ ਉਸ ਸਮੇਂ ਜਿਹੜੀ ਤੁਸੀਂ ਗੱਲ ਕਰੋ, ਸੁਦਾਮਾ ਦੇ ਮਨ ਦੇ ਵਿੱਚ ਵੀ ਇਹੀ ਚੀਜ਼ਾਂ ਚੱਲ ਰਹੀਆਂ ਨੇ। ਹਾਂ, ਉਹਦੇ ਮਨ 'ਚ ਇਹੀ ਚੀਜ਼ ਚੱਲ ਰਹੀ ਸੀ ਨਾ। ਔਰ ਇਹ ਤੋਂ ਇਸ਼ਾਰਾ ਕੀ ਮਿਲਦਾ ਕਿ
ਆਪਾਂ ਨੂੰ ਤਾਂ ਗਿਆਨ ਵੀ ਮਿਲ ਰਿਹਾ ਕਿ ਕੀ ਕਰਨਾ ਚਾਹੀਦਾ, ਉਹੀ ਕਥਾ ਤੋਂ ਆਪਾਂ ਨੂੰ ਪਤਾ ਲੱਗਦਾ ਨਾ। ਜਦੋਂ ਉਹਦੀ ਪਤਨੀ ਉਹਨੂੰ ਕਹਿ ਰਹੀ ਹੈ ਮਤਲਬ ਗਰੀਬੀ ਹੈ, ਮਤਲਬ ਖਾਣਾ ਨਹੀਂ ਹੈਗਾ, ਉਹ ਕਹਿੰਦੀ ਕਿ ਤੁਸੀਂ ਅਕਸਰ ਗੱਲ ਕਰਦੇ ਸੀ ਵੀ ਤੁਹਾਡੇ ਇੱਕ ਮਿੱਤਰ ਹੈ ਤੁਹਾਡਾ, ਉਹ ਤਾਂ ਰਾਜਾ ਹੈ ਔਰ ਇਸ ਤਰ੍ਹਾਂ ਦਾ, ਤੁਸੀਂ ਉਹਦੇ ਕੋਲ ਕਿਉਂ ਨਹੀਂ ਚਲੇ ਜਾਂਦੇ, ਵੀ ਇੰਨੀ ਗਰੀਬੀ ਹੈ, ਚਲੋ ਤੁਹਾਡੀ ਵੀ ਕੋਈ ਗੱਲ ਨਹੀਂ, ਮੇਰੀ ਗੱਲ ਨਹੀਂ, ਜਿਹੜੇ ਬੱਚੇ ਆ ਇਹ ਤਾਂ ਭੁੱਖੇ ਬੈਠੇ ਆ, ਵੀ ਖਾਣਾ ਵੀ ਹੈ ਨਹੀਂ ਗਾ, ਵੀ ਕਿਆ ਕੁੱਟ, ਜਿਹੜੀ ਕੁਟੀਆ ਆਪਣੀ ਉਹ ਵੀ ਚੋ ਰਹੀ ਹੈ ਉੱਪਰੋਂ ਪਾਣੀ, ਦੇਖੋ ਕੀ ਹਾਲਾਤ ਹੋ ਗਏ ਨਾ ਆਪਣੇ, ਵੀ ਤੁਸੀਂ ਐਡਾ ਵੱਡਾ ਰਾਜਾ ਤੁਸੀਂ ਜਾਂਦੇ ਕਿਉਂ ਨਹੀਂ ਨਾ ਮਤਲਬ। ਤਾਂ ਜਿਹੜਾ ਐਕਚੁਅਲੀ ਜਿਹੜਾ ਸਦਾਮਾ ਸੀਗਾ ਉਹ ਜਾਣਾ ਨਹੀਂ ਚਾਹੁੰਦਾ, ਕਿਉਂਕਿ ਉਹ ਮਿੱਤਰ ਅੱਗੇ ਸਵਾਲ ਨਹੀਂ ਕਰਨਾ, ਰਾਈਟ ਹੈ ਨਾ। ਤਾਂ ਫਿਰ ਉਹ ਫਾਈਨਲੀ ਮਤਲਬ ਤਿਆਰ ਹੁੰਦਾ ਨਾ, ਉਹਦੇ ਪ੍ਰੇਮ ਦੀ ਗੱਲ ਹੈ ਕਿਉਂਕਿ ਉਹ ਪ੍ਰੇਮ ਕਰਦਾ ਜੀ। ਅਤੇ ਉਹ ਫਿਰ ਕੀ ਕਰਦਾ ਕਿ ਜਦੋਂ ਉਹਦੀ ਪਤਨੀ ਨੂੰ ਜ਼ਿਆਦਾ ਕਹਿੰਦੀ ਹੈ, ਫਿਰ ਉਹ ਕਹਿੰਦਾ ਵੀ ਚਲੋ ਮੈਂ ਚਲੇ ਜਾਂਦਾ ਨਾ ਮਤਲਬ। ਫਿਰ ਨਾ ਜਦੋਂ ਜ਼ਿਆਦਾ ਹੀ ਉਹਨਾਂ 'ਤੇ ਵਾਰ ਵਾਰ ਲੇਡੀਜ਼ ਮੈਂ ਹੁੰਦੀ ਹੈ, ਪ੍ਰੈਸ਼ਰ ਪਾਉਂਦੀ ਹੈ, ਤਾਂ ਉਹ ਫਿਰ ਉਹ ਕਹਿੰਦਾ ਮੈਂ ਕੁਛ ਗਿਫਟ ਲੈ ਕੇ ਜਾਂਦਾ, ਕੁਛ ਵੀ ਨਹੀਂ ਸੀ ਕਰਿਓ, ਜਿਵੇਂ ਕਹਿੰਦੇ ਆ ਕਿ ਕੁਛ ਚਾਵਲ ਸੀਗੇ ਕੀਤੇ ਵੇ ਥੋੜ੍ਹੇ ਜਿਹੇ ਨਾ, ਉਹ ਮੈਂ ਲੈ ਕੇ ਫਿਰ ਉਹ ਚੱਲ ਪੈਂਦਾ ਪੈਦਲ ਨਾ ਪੈਦਲ। ਸੋ ਮਨ 'ਚ ਪਿਆਰ ਹੈਗਾ ਲੇਕਿਨ ਨਾਲ ਘਰ ਵੱਲੋਂ ਘਰਵਾਲੀ ਵੱਲੋਂ ਜੋ ਹੈ ਫੋਰਸ ਕੀਤਾ ਜਾ ਰਿਹਾ। ਸੋ ਕਿਹੋ ਜਿਹੀ ਸਥਿਤੀ ਹੈ ਅਤੇ ਉੱਥੇ ਜਾ ਕੇ ਕੀ ਕੁਛ ਹੁੰਦਾ ਉਸ ਕੋਰਟ ਦੇ ਵਿੱਚ, ਇਸ ਬਾਰੇ ਜਾਣਕਾਰੀ ਲੈਣੀ ਇਸ ਛੋਟੀ ਜੀ ਬ੍ਰੇਕ ਤੋਂ ਬਾਅਦ। ਹਰ ਤਰ੍ਹਾਂ ਦੀ ਕਾਨੂੰਨੀ ਸਲਾਹ ਲਈ ਜ਼ਰੂਰਤ ਹੁੰਦੀ ਹੈ ਤਜਰਬੇਕਾਰ ਅਤੇ ਐਕਸਪਰਟ ਲਾਅ ਗਰੁੱਪ ਦੀ, ਜਿੱਥੋਂ ਤੁਹਾਨੂੰ ਸਹੀ ਗਾਈਡੈਂਸ ਮਿਲ ਸਕੇ। ਐਸੀ ਹੀ ਇੱਕ ਲਾਅ ਫਰਮ ਹੈ ਸਬਰਵਾਲ ਲਾਅ ਗਰੁੱਪ, ਜਿੱਥੇ ਤੁਸੀਂ ਆ ਕੇ ਸਹੀ ਕਾਨੂੰਨੀ ਸਲਾਹ ਲੈ ਸਕਦੇ ਹੋ। ਚੰਦਨ ਸਬਰਵਾਲ ਨਾਮਵਰ ਵਕੀਲ ਹਨ ਜੋ ਹੋਰ ਕਾਨੂੰਨੀ ਮਾਹਰਾਂ ਨਾਲ ਫੈਮਿਲੀ ਲਾਅ ਵਿੱਚ ਸਪੈਸ਼ਲਾਈਜ਼ ਕਰਦੇ ਹਨ। ਡਾਇਵੋਰਸ, ਸੈਪਰੇਸ਼ਨ ਐਗਰੀਮੈਂਟ, ਚਾਈਲਡ ਅਤੇ ਸਪਾਊਸਲ ਸਪੋਰਟ, ਸਮਾਲ ਕਲੇਮਸ, ਘਰਾਂ ਦੀ ਖਰੀਦੋ ਫਰੋਖਤ, ਪ੍ਰਾਪਰਟੀ ਡਿਵੀਜ਼ਨ ਆਦਿ ਬਾਰੇ ਇਹਨਾਂ ਦੀ ਐਕਸਪਰਟੀਜ਼ ਦਾ ਫਾਇਦਾ ਜ਼ਰੂਰ ਲਓ। ਕਾਲ ਕਰੋ 6046386998। ਸੋ ਆਚਾਰਿਆ ਅਮਨ ਜੀ ਸਾਡੇ ਨਾਲ ਸਾਂਝ ਪਾ ਰਹੇ ਨੇ ਗੀਤਾ ਦਾ ਕੀ ਸਾਰੇ, ਇਸ ਬਾਰੇ ਜਿੱਥੇ ਸੁਦਾਮਾ ਜੋ ਹੁਣ ਜਾਂਦਾ ਭਗਵਾਨ ਕ੍ਰਿਸ਼ਨ ਕੋਲ, ਉਸ ਸਮੇਂ ਕੀ ਸਥਿਤੀ ਹੁੰਦੀ ਮਨ ਦੀ, ਉੱਥੇ ਜਾ ਕੇ ਕੀ ਕੁਝ ਹੁੰਦਾ, ਆਹ ਉਸ ਬਾਰੇ ਕੁਛ ਜਾਣਕਾਰੀ ਲੈਣੇ ਜੀ। ਅਮਨ ਜੀ, ਸੋ ਉੱਥੇ ਜਾ ਕੇ ਹੁਣ ਰਸਤੇ ਵਿੱਚ ਜਾ ਰਿਹਾ, ਮਨ ਵਿੱਚ ਮੰਗ ਹੈਗੀ ਕਿ ਮੈਂ ਆਪਣੇ ਮਿੱਤਰ ਨੂੰ ਮਿਲਣਾ, ਪਰ ਨਾਲ ਇੱਕ ਥੋੜ੍ਹਾ ਜਿਹਾ ਡਰ ਵੀ ਹੋ ਜਾਂਦਾ ਕਿ ਬਈ ਐਡਾ ਵੱਡਾ ਬੰਦਾ ਮੈਨੂੰ ਪਛਾਣੇਗਾ ਵੀ ਕਿ ਨਹੀਂ ਪਛਾਣੇਗਾ, ਮੈਂ ਜਿਹੜਾ ਗਿਫਟ ਲੈ ਕੇ ਜਾ ਰਿਹਾ ਉਹ ਸਵੀਕਾਰ ਕਰੇਗਾ ਕਿ ਨਹੀਂ ਕਰੇਗਾ। ਸੋ ਕੀ ਦਿਸ਼ਾ ਹੈਗੀ ਜੀ ਮਨ ਦੀ, ਕੀ ਚੱਲ ਰਿਹਾ ਮਨ ਦੇ ਵਿੱਚ? ਕਾਫੀ ਸੈਂਸਿਟਿਵ ਮੈਟਰ ਹੈ, ਕਿਉਂਕਿ ਇਸ ਤਰ੍ਹਾਂ ਔਰ ਬੱਚੇ ਇੱਕ ਤਰਫ ਨਾ, ਔਰ ਪਤਨੀ ਦਾ ਉੱਥੇ ਹੀ ਰਹਿਣਾ ਸਾਰਾ ਦਿਨ, ਔਰ ਦੂਸਰੇ ਪਾਸੇ ਉਹ ਜਿਹੜੀ ਫੀਲਿੰਗ ਹੈ, ਕਿਉਂਕਿ ਉਹਦੇ ਕੋਲ ਇੱਕ ਮੈਮੋਰੀ ਰਹਿ ਗਈ ਸੀ, ਸਾਰਾ ਕੁਛ ਵੀ ਨਹੀਂ ਸੀ ਉਹਦੇ ਕੋਲ, ਇੱਕ ਮੈਮੋਰੀ ਸੀ ਕਿ ਸ਼੍ਰੀ ਕ੍ਰਿਸ਼ਨ ਸੀ, ਇੱਕ ਇਸ ਤਰ੍ਹਾਂ ਦਾ ਮੇਰਾ ਮਿੱਤਰ ਸੀ। ਇਹਨੂੰ ਬਾਅਦ 'ਚ ਲੋਕ ਬਿਜ਼ੀ ਹੋ ਜਾਂਦੇ ਆ, ਜਿਹੜੇ ਪਹਿਲਾਂ ਦੇ ਬਚਪਨ ਦੇ ਮਿੱਤਰ ਹੁੰਦੇ ਆ ਉਹ ਕਈ ਵਾਰੀ ਯਾਦ ਰਹਿੰਦੇ ਆ ਜੀ। ਉਹ ਜਾ ਰਿਹਾ ਮਤਲਬ, ਅਤੇ ਉਹ ਦੇਖਦਾ ਮਹਿਲ ਨੂੰ ਨਾ, ਅਤੇ ਔਰ ਪਹੁੰਚ ਜਾਂਦਾ ਗੇਟ ਦੇ ਉੱਪਰ, ਉੱਥੇ ਗੇਟ ਕੀਪਰ ਖੜ੍ਹੇ ਨੇ, ਅਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਮੈਂ ਸ਼੍ਰੀ ਕ੍ਰਿਸ਼ਨ ਨੂੰ ਮਿਲਣਾ, ਔਰ ਉਹ ਉਹਨਾਂ ਨੂੰ ਹੈਰਾਨੀ ਜੀ ਹੁੰਦੀ ਹੈ ਕਿ ਕੌਣ ਹੈ ਬੰਦਾ ਨਾ ਜੀ। ਤਾਂ ਉਹ ਪਰ ਉਹ ਜਿਹੜੇ ਸ਼੍ਰੀ ਕ੍ਰਿਸ਼ਨ ਦੇ ਅੰਗ ਰੱਖਸ਼ਕ ਸੀਗੇ, ਤਾਂ ਉਹ ਜਿਵੇਂ ਬੋਡੀ ਗਾਰਡ ਰੱਖੇ ਸਮਝ ਲਓ ਹੁੰਦੇ ਆ, ਗੇਟ ਕੀਪਰ ਨੇ, ਤਾਂ ਉਹ ਐਕਚੁਲੀ ਟ੍ਰੇਨਿੰਗ ਵੀ ਉਹਨਾਂ ਨੂੰ ਉਸ ਤਰ੍ਹਾਂ ਦੀ ਹੈ ਕਿ ਉਹ ਮੋੜਨਗੇ ਵੀ ਨਹੀਂ ਉਹਨੂੰ ਵਾਪਸ ਜੀ, ਠੀਕ ਹੈ ਨਾ। ਤਾਂ ਉਹ ਕਹਿਣਗੇ ਕਮ ਸੇ ਕਮ ਆਪਣਾ ਇੰਨੀ ਡਿਊਟੀ ਤਾਂ ਬਣਦੀ ਹੈ ਕਿ ਅੰਦਰ ਜਾ ਕੇ ਦੱਸਣਾ ਤਾਂ ਪੈਣਾ ਹੀ ਹੈ ਨਾ ਕਿ ਕੋਈ ਇਸ ਤਰ੍ਹਾਂ ਦਾ ਬੰਦਾ ਹੈ। ਉਹ ਕਹਿ ਰਿਹਾ ਮੈਂ ਸੁਦਾਮਾ, ਮੇਰਾ ਨਾਮ ਹੈ, ਮੈਂ ਆਇਆ ਨਾ ਮਿਲਣਾ ਨਾ, ਅਤੇ ਇੱਕ ਵਾਰੀ ਤੁਸੀਂ ਮੈਸੇਜ ਭਿਜਾ ਦਿਓ, ਫਿਰ ਉਹ ਸ਼੍ਰੀ ਕ੍ਰਿਸ਼ਨ ਨੂੰ ਜਾ ਕੇ ਮਤਲਬ ਉਹ ਇੱਕ ਮੈਸੇਜ ਭਿਜਾਉਂਦੇ ਕਿ ਵੀ ਇਸ ਤਰ੍ਹਾਂ ਬੰਦਾ ਇੱਕ ਦੇਖਣ ਨੂੰ ਤਾਂ ਵਿਚਾਰਾ ਐਂ ਲੱਗਦਾ, ਅਤੇ ਫਿਰ ਸ਼੍ਰੀ ਕ੍ਰਿਸ਼ਨ ਜੀ ਉੱਥੋਂ ਫਿਰ ਭੱਜ ਕੇ ਆਉਂਦੇ ਆ ਨਾ, ਉਹਨੂੰ ਫਿਰ ਅੰਦਰ ਲੈ ਕੇ ਜਾਂਦੇ ਆ ਨਾ ਪਿਆਰ ਨਾਲ ਨਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸੁਦਾਮਾ ਆ ਗਿਆ ਨਾ, ਫਿਰ ਉਹਨੂੰ ਲੈ ਕੇ ਜਾਂਦੇ ਆ, ਫਿਰ ਉਹਨੂੰ ਜਾ ਕੇ ਆਪਣੇ ਸਿੰਘਾਸਨ 'ਤੇ ਬਿਠਾਉਂਦੇ ਆ, ਉਹਦੇ ਪੈਰ ਧੋਂਦੇ ਆ, ਕਿਉਂਕਿ ਪੈਦਲ ਚੱਲ ਕੇ ਆਉਣਾ ਉਸ ਟਾਈਮ ਤੁਸੀਂ ਦੇਖੋ, ਕੰਡੇ ਕੁੰਡੇ ਧੋਤੀਆਂ ਵਗੈਰਾ ਸਭ ਉਹਦਾ ਕੀ ਹਾਲਤ ਹੋ ਗਈ ਸੀ ਨਾ ਉਸਦੀ ਨਾ। ਫਿਰ ਉਹਨੂੰ ਉਹ ਜਿਹੜੀਆਂ ਰਾਣੀਆਂ ਸਾਰੀਆਂ ਉਹਦੇ ਲਈ ਸਭ ਕੁਛ ਲਿਆ ਰਹੀਆਂ ਨੇ, ਮਤਲਬ ਨਾ ਉਹਨੂੰ ਇੱਕ ਰਾਜ ਦੀ ਤਰ੍ਹਾਂ ਮਹਿਸੂਸ ਕਰਵਾ ਰਹੇ, ਮਤਲਬ ਉੱਥੋਂ ਇਹ ਪਤਾ ਲੱਗਦਾ ਕਿ ਉਹਨਾਂ ਦਾ ਕੀ ਉਹ ਹੈ ਨਾ, ਕਿ ਕਰੈਕਟਰ ਕੀ ਹੈ, ਉਹਨੂੰ ਬਿਠਾ ਕੇ ਸਿੰਘਾਸਨ 'ਤੇ ਉਹਨੂੰ ਆਪਦੀ ਉਹ ਕਰਨਾ, ਉਹਨੂੰ ਕਹਿ ਰਿਹਾ ਕਿ ਇੰਨਾ ਚਿਰ ਪਹਿਲਾਂ ਕਿਉਂ ਨਹੀਂ ਆਇਆ ਨਾ। ਬਿਲਕੁਲ ਜੀ, ਆਪਣੇ ਨਾਲੋਂ ਵੱਡੇ ਦੀ ਤਾਂ ਹਰ ਇੱਕ ਕੋਈ ਆਓ ਭਗਤ ਕਰਦਾ, ਪਰ ਜਿਹੜਾ ਆਪਣੇ ਤੋਂ ਨੀਵੇਂ ਦੀ ਕਰਦਾ ਉਹ ਸ਼ੋਅ ਕਰਦਾ ਕਿ ਵਾਕਈ 'ਚ ਉਸ ਵਿੱਚ ਹਿਊਮਿਲਿਟੀ ਹੈਗੀ ਹੈ, ਅਤੇ ਉਸਦੀ ਸੋਚ ਜਿਹੜੀ ਉਹ ਬੜੀ ਉੱਚੀ ਸੋਚ ਹੈਗੀ। ਹਾਂ ਰਾਈਟ। ਔਰ ਇਹਦੇ 'ਚ ਇੱਕ ਮੈਸੇਜ ਇਹ ਆਪਾਂ ਨੂੰ ਹੁਣ ਮਿਲਦਾ ਕਿ ਜਿਹੜਾ ਮਤਲਬ ਹੁਣ ਜਿਹੜਾ ਕੋਈ ਇਨਸਾਨ ਹੈ, ਜੇ ਉਹਨੂੰ ਕਿਸੇ 'ਤੇ ਕੁਛ ਲੱਗਦਾ ਕਿ ਕੋਈ ਇੱਕ ਬੰਦਾ ਇਹ ਹੈ ਜਿਹੜਾ ਜ਼ਰੂਰਤਮੰਦ ਹੈ, ਇਨਸਾਨ ਹੈ ਜਿਹਦੇ ਕੋਲ ਕੁਛ ਹੈ ਨਾ, ਤਾਂ ਇਹਨੂੰ ਵੀ ਜੇ ਉਹਨੂੰ ਲੱਗਦਾ ਕਿ ਕੁਛ ਅੱਛੇ ਇਨਸਾਨ ਹੈ, ਤਾਂ ਉਸ ਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਵੀ ਮਾਨਵਤਾ ਹੈਗੀ, ਉਸ ਟਾਈਮ ਵੀ ਸੀ, ਅੱਜ ਵੀ ਮਾਨਵਤਾ ਹੈ ਨਹੀਂ। ਤਾਂ ਔਰ ਜਿਹੜਾ ਉੱਪਰ ਬੰਦਾ ਹੈਗਾ ਉਹਦਾ ਵੀ ਕੀ ਫਰਜ਼ ਬਣਦਾ ਹੈ ਕਿ ਉਹ ਜਿਵੇਂ ਸ਼੍ਰੀ ਕ੍ਰਿਸ਼ਨ ਦੀ ਲਾਈਫ ਸਟਾਈਲ ਤੋਂ ਦੇਖਦੇ ਹਾਂ ਕਿ ਉਹ ਵੀ ਕੁਛ ਹੈਲਪ ਕਰ ਸਕਦਾ ਨਾ ਸਮਾਜ ਦੀ ਨੀਚੇ ਵਾਲੇ ਦੇ ਨਾ। ਤਾਂ ਇਸ ਕਰਕੇ ਸ਼੍ਰੀ ਕ੍ਰਿਸ਼ਨ ਉਹੀ ਇਸ਼ਾਰਾ ਕਰ ਰਿਹਾ ਕਿ ਧਰਮ ਜਿਹੜਾ ਹੈਗਾ ਗਾ ਉਹ ਇਕੱਲਾ ਹੀ ਨਹੀਂ ਹੈਗਾ ਕਿ ਆਪਾਂ ਜਾ ਕੇ ਮੱਥਾ ਟੇਕ ਦੇਣਾ, ਕਿਤੇ ਧਰਮ ਦੇ ਵਿੱਚ ਬਹੁਤ ਕੁਝ ਜੁੜਿਆ ਵਾ। ਤੁਸੀਂ ਦੇਖੋ ਵੀ ਸਲਾਮਾਂ ਦੀ ਸਟੋਰੀ ਵੀ ਜੁੜੀ ਹੈ ਨਾ, ਤਾਂ ਫਿਰ ਉੱਥੇ ਉਹ ਰਹਿੰਦਾ ਅਤੇ ਉੱਧਰ ਸ਼੍ਰੀ ਕ੍ਰਿਸ਼ਨ ਕਹਿੰਦੇ
ਹੁਣ ਮੈਂ ਕੀ ਕਹੂੰਗਾ ਨਾ ਪਤਨੀ ਨੂੰ, ਪਰ ਜਿਹੜਾ ਸ਼੍ਰੀ ਕ੍ਰਿਸ਼ਨ ਉਹਨੂੰ ਪਹਿਲਾਂ ਹੀ ਉਹਨਾਂ ਨੇ ਆਪਣੇ ਬੰਦੇ ਪਹਿਲਾਂ ਹੀ ਭੇਜ ਦਿੱਤੇ ਨਾ, ਹਾਂ ਸਮਝ ਗਏ ਨਾ, ਉਹਨਾਂ ਨੇ ਫਿਰ ਸਾਰਾ ਕੁਛ ਉੱਥੇ ਜੋ ਵੀ ਸੀ, ਕੋਈ ਚਮਤਕਾਰ ਕਹਿ ਦਿੰਦਾ ਹੈਗਾ, ਕੋਈ ਉਹਨੂੰ ਕਹਿੰਦਾ ਕਿ ਉਹਨਾਂ ਨੇ ਪਹਿਲਾਂ ਰਾਜਾ ਤਾਂ ਸੀਗਾ ਹੀ, ਉਹਨਾਂ ਨੇ ਕਿਹਾ ਵੀ ਜਾਓ ਇਹਦਾ ਸਭ ਕੁਛ ਕਰ ਦਿਓ ਕਲਿਆਣ ਉੱਥੇ ਨਾ, ਅਤੇ ਉਹ ਫਿਰ ਉਹਦਾ ਘਰ ਘੁਰ ਸਭ ਕੁਛ ਉਹਦਾ ਬਣ ਗਿਆ, ਉਹ ਫਿਰ ਜਦੋਂ ਵਾਪਸ ਆਉਂਦਾ ਦੇਖਦਾ ਵੀ ਸਭ ਕੁਛ ਬਦਲਿਆ ਵਾ, ਯੂਨੋ ਉਹ ਤਾਂ ਭਗਤੀ ਸੀ ਯਾਰ, ਉਹਦਾ ਆਪਣੀ ਭਗਤੀ 'ਚ ਲੱਗਿਆ ਰਹਿੰਦਾ, ਪਰ ਉਹ ਇੱਕ ਇਗਜ਼ਾਮਪਲ ਹੈ ਦੱਸਣ ਦੀ ਕਿ ਉਹਦਾ ਸਭ ਕੁਛ ਮਤਲਬ ਉੱਥੋਂ ਬਦਲ ਗਿਆ ਸਿਰਫ ਇੱਕ ਫੈਸਲੇ ਨਾਲ ਕਿ ਮੈਂ ਕਿ ਕਿਹੜਾ ਦਰਵਾਜ਼ਾ ਖਟਖਟਾਉਣਾ ਜਾ ਕੇ ਨਾ, ਬਸ ਉਹ ਦਰਵਾਜ਼ਾ ਖਟਖਟਾਉਣ 'ਚ ਗਲਤੀ ਨਹੀਂ ਕਰਨੀ ਚਾਹੀਦੀ ਇਨਸਾਨ ਨੂੰ ਕਿ ਆਪਾਂ ਵੀ ਕਿੱਧਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਕੌਣ ਹੈਲਪ ਕਰ ਸਕਦਾ ਕੌਣ ਨਹੀਂ ਕਰ ਸਕਦਾ, ਪਰ ਇਹ ਸਮਾਜ ਇਹ ਜੁੜਿਆ ਵਾ ਨਾ ਇੱਕ ਦੂਸਰੇ ਨਾਲ ਹੀ ਜੁੜਿਆ ਵਾ ਨਾ, ਤਾਂ ਕੋਈ ਕੁਛ ਕਰ ਰਿਹਾ ਜਿਵੇਂ ਹੁਣ ਸੁਦਾਮਾ ਆਪਣਾ ਰੋਲ ਨਿਭਾ ਰਿਹਾ ਸਮਾਜ 'ਚ, ਸ਼੍ਰੀ ਕ੍ਰਿਸ਼ਨ ਆਪਣਾ ਕਰ ਰਿਹਾ, ਉਹ ਪਾਵਰਫੁੱਲ ਹੈ, ਤਾਂ ਉਹ ਇੱਕ ਦੂਸਰੇ ਨੂੰ ਕਿਵੇਂ ਉਹ ਕਰ ਰਹੇ ਨੇ ਨਾ, ਇਹ ਜਿਹੜਾ ਪ੍ਰੇਮ ਹੈ ਇਹ ਭਗਤੀ ਹੈ, ਜਿਵੇਂ ਹੁਣ ਸੁਦਾਮਾ ਉਹ ਅਕਸਰ ਸੋਚਦਾ ਸ਼੍ਰੀ ਕ੍ਰਿਸ਼ਨ ਬਾਰੇ ਪਰ ਉਹ ਜਾਂਦਾ ਨਹੀਂ, ਜਿਹੜੀ ਵੱਡੀ ਗੱਲ ਹੈ, ਕਿਉਂਕਿ ਜੇ ਉਹ ਨੋਰਮਲ ਬੰਦਾ ਹੁੰਦਾ, ਜੇ ਕੋਈ ਮੰਨ ਲਓ ਨੋਰਮਲ ਬ੍ਰਾਹਮਣ ਹੁੰਦਾ ਚਲਿਆ ਜਾਂਦਾ ਕਿ ਮੈਨੂੰ ਦਕਸ਼ਣਾ ਦੇ ਦਿਓ ਜੀ, ਠੀਕ ਹੈ, ਡਿਫਰੈਂਟ ਮੈਟਰ, ਯੂ ਨੋ, ਟੋਟਲੀ ਡਿਫਰੈਂਟ ਮੈਟਰ, ਤਾਂ ਉਹਦਾ ਪਰਸਨਲ ਕਨੈਕਸ਼ਨ ਹੈ, ਉਹਦਾ ਪਰਸਨਲ ਫਰੈਂਡਸ਼ਿਪ ਆ, ਉਹਦੀ ਜਿਹੜਾ ਪ੍ਰੇਮ ਹੈ ਉਸ ਕਰਕੇ ਨਹੀਂ ਜਾ ਰਿਹਾ ਐਕਚੁਅਲੀ, ਕਿ ਮੈਂ ਕੋਈ ਸਵਾਲ ਨਹੀਂ ਪਾਉਣਾ ਨਾ, ਤਾਂ ਉਹਨੂੰ ਫਿਰ ਸਭ ਕੁਛ ਉਹ ਮਿਲ ਜਾਂਦਾ, ਤਾਂ ਇਹ ਤੋਂ ਕੀ ਹੈ ਕਿ ਉਹ ਸ਼੍ਰੀ ਕ੍ਰਿਸ਼ਨ ਮਤਲਬ ਇਹੀ ਦੱਸ ਰਹੇ ਹਨ ਗੀਤਾ ਦੇ ਵਿੱਚ ਵੀ ਭਗਤੀ ਯੋਗ ਕੀ ਸੀਗਾ, ਵੀ ਭਗਤੀ ਹੈ ਜਿਹੜੀ ਪ੍ਰੇਮ ਜ਼ਰੂਰੀ ਹੈ ਜੀਵਨ 'ਚ ਨਾ, ਕਿ ਉਹਨੂੰ ਲੇਕਿਨ ਮਿਸਅੰਡਰਸਟੈਂਡਿੰਗ ਵੀ ਆਪਾਂ ਕਿਵੇਂ ਉਹਨੂੰ ਸਮਝਾਉਣਾ ਉਹ ਟੀਚਰਾਂ 'ਤੇ ਡਿਪੈਂਡ ਕਰਦਾ ਨਾ, ਤਾਂ ਸ਼੍ਰੀ ਕ੍ਰਿਸ਼ਨ ਹੁਣ ਜਿਵੇਂ ਕਰ ਰਹੇ ਨੇ ਕਿ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਭਗਤ ਕਿ ਜਿਹੜਾ ਮੇਰੇ 'ਚ ਮਨ ਲਾਵੇ ਨਾ, ਹੋਰ ਕੋਈ ਰਿਚੁਅਲਸ ਨਾਲ ਕੋਈ ਇਹਦਾ ਮਤਲਬ ਨਹੀਂ ਹੈਗਾ, ਚੱਲਦੇ ਫਿਰਦੇ ਤੁਸੀਂ ਔਫਿਸ 'ਚ ਬੈਠੇ ਹੋ ਗੱਡੀ ਚਲਾ ਰਹੇ ਹੋ, ਇੱਕ ਤੁਹਾਡੀ ਫੀਲਿੰਗ ਹੀ ਤੁਹਾਡਾ ਮਾਇੰਡ ਆ ਜਿਹੜਾ ਉਹ ਕਿੱਥੇ ਆ, ਉਹੀ ਭਗਤੀ ਹੈ ਨਾ, ਮੰਨ ਲਓ ਤੁਸੀਂ ਕਿਸੇ ਆਪਣੇ ਬੱਚੇ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਕਿਹਦੀ ਭਗਤੀ ਕਰ ਰਹੇ ਹੋ, ਬੱਚੇ ਦੀ ਭਗਤੀ ਕਰ ਰਹੇ ਹੋ, ਮਤਲਬ ਮਨ ਤੁਹਾਡਾ ਉੱਥੇ ਪਿਆ ਨਾ, ਪਰ ਜਿਹੜਾ ਬੱਚੇ 'ਚ ਕਰਨਾ ਕੀ ਹੈ, ਤੁਸੀਂ ਬੱਚੇ ਦੇ ਪ੍ਰਤੀ ਜਿਹੜੀ ਡਿਊਟੀ ਹੈ ਉਹ ਨਿਭਾਉਣੀ ਹੈ, ਸਿੰਪਲ ਜਿਹੜੀ ਡਿਊਟੀ ਹੁੰਦੀ ਹੈ ਜਿਹੜਾ ਤੁਹਾਡਾ ਫਰਜ਼ ਬਣਦਾ ਉਹਨੂੰ ਅੱਛੇ ਸਕੂਲ 'ਚ ਭੇਜਣਾ, ਠੀਕ ਹੈ, ਜਾਂ ਉਹਨੂੰ ਬੇਸਿਕ ਜੋ ਵੀ ਉਹਨੂੰ ਦੱਸਣਾ ਜਾਂ ਉਹਦੇ ਕੱਪੜੇ ਜਾਂ ਜੋ ਵੀ ਉਹਦਾ ਤੁਸੀਂ ਡਿਊਟੀ ਹੈ ਉਹਨੂੰ ਦੇਣਾ, ਪਰ ਜਿਹੜਾ ਤੁਹਾਡੀ ਭਗਤੀ ਹੈ ਉਹ ਪਰਮਾਤਮਾ ਨਾਲ ਹੀ ਹੋਵੇ ਨਾ, ਪਰ ਉੱਧਰ ਜਿਹੜਾ ਸਾਰਾ ਇੱਕ ਸਰਕੇ ਜਿਹੜਾ ਮਨ ਹੈ ਉਹਦੇ 'ਤੇ ਚੱਲਦਾ ਨਾ, ਤਾਂ ਦੂਸਰੇ ਪਾਸੇ ਸ਼੍ਰੀ ਕ੍ਰਿਸ਼ਨ ਕਹਿ ਰਹੇ ਨੇ ਕਿ ਜਿਹੜਾ ਮੇਰਾ ਭਗਤ ਹੈ ਉਹ ਐਕਸਾਈਟਡ ਵੀ ਨਹੀਂ ਹੁੰਦਾ ਨਾ ਹੀ ਡਿਪਰੈਸਡ ਹੁੰਦਾ, ਜਦੋਂ ਜਿਹੜੀ ਭਗਤ ਜਿਹੜਾ ਹੋਊਗਾ ਮੇਰਾ ਉਹ ਐਕਸਾਈਟਡ, ਜਿਵੇਂ ਕਿ ਹੁਣ ਤੁਸੀਂ ਕੁਛ ਲੋਕ ਨੇ ਉਹ ਕੁਛ ਪ੍ਰਾਪਤੀ ਹੋਈ ਅਚੀਵਮੈਂਟ ਕੀਤੀ ਨਾਲ ਦੀ ਨਾਲ ਐਕਸਾਈਟਡ ਹੋ ਜਾਂਦੇ ਆ ਕਿ ਮਤਲਬ ਦੁਨੀਆ 'ਤੇ ਸ਼ਾਇਦ ਮੈਂ ਇਹ ਕੰਮ ਕੀਤਾ ਹੈ ਨਾ, ਪਰ ਜਦੋਂ ਆਪਾਂ ਹਿਸਟਰੀ ਇਤਿਹਾਸ ਦੇਖਦੇ ਹਾਂ ਤਾਂ ਉਹ ਤੁਸੀਂ ਦੇਖੋ ਕਰੋੜਾਂ ਲੋਕ ਆਏ ਧਰਤੀ 'ਤੇ ਨਾ, ਕਰੋੜਾਂ ਲੋਕ ਆਏ ਔਰ ਸਭ ਕੁਛ ਖਤਮ ਹੁੰਦਾ ਚਲਾ ਗਿਆ ਹੁੰਦਾ ਚਲਾ ਗਿਆ, ਇਤਿਹਾਸ ਵੀ ਭੁੱਲਦੇ ਜਾ ਰਿਹਾ, ਆਪਾਂ ਕਿੰਨਾ ਕੁ ਇਤਿਹਾਸ ਯਾਦ ਰੱਖ ਸਕਦੇ ਹਾਂ, 1000 ਸਾਲ 2000 3 5000 ਸਾਲ, ਉਸ ਤੋਂ ਪੁਰਾਣਾ ਤਾਂ ਇਤਿਹਾਸ ਵੀ ਨਹੀਂ ਯਾਦ ਰਹਿੰਦਾ ਨਾ, ਤਾਂ ਇਸ ਕਰਕੇ ਜੋ ਵੀ ਚੀਜ਼ਾਂ ਬਦਲਦੀਆਂ ਜਾ ਰਹੀਆਂ ਨਾ, ਤਾਂ ਇਸ ਕਰਕੇ ਆਪਾਂ ਨੂੰ ਇਹਦੇ 'ਚ ਐਕਸਾਈਟਡ ਹੋਣ ਦਾ ਕੋਈ ਉਹ ਨਹੀਂ ਹੈਗਾ, ਕਿਉਂਕਿ ਜੋ ਵੀ ਇਨਸਾਨ ਆ ਉਹਨੇ ਆਪਣੀ ਡਿਊਟੀ ਨਿਭਾਉਣੀ ਹੈ, ਕੁਛ ਦੇਰ ਦਾ ਟਾਈਮ ਆ ਉਹਦੇ ਕੋਲ, ਹੁਣ ਉੱਥੋਂ ਧਰਤੀ ਤੋਂ ਜਾਣਾ ਨਾ, ਤਾਂ ਜਿਹੜੀ ਉਹਦੀ ਅਗਲੀ ਯਾਤਰਾ ਆਤਮਾ ਦੀ ਯਾਤਰਾ ਉਹ ਸ਼ੁਰੂ ਹੋ ਜਾਣੀ ਹੈ, ਤਾਂ ਇਸ ਕਰਕੇ ਜਿਹੜੇ ਇਸ ਚੀਜ਼ ਨੂੰ ਸਮਝਦੇ ਨੇ ਕਿ ਮੈਂ ਇੱਥੇ ਹਮੇਸ਼ਾ ਨਹੀਂ ਹੈਗਾ, ਮੈਂ ਥੋੜ੍ਹੀ ਦੇਰ ਲਈ ਇੱਕ ਡਿਊਟੀ ਕਰਨਾ ਹੈ, ਤਾਂ ਉਹਨੇ ਐਕਸਾਈਟਡ ਕਿਸ ਚੀਜ਼ ਲਈ ਹੋਣਾ, ਕਿ ਉਸ ਤੋਂ ਪਹਿਲਾਂ ਵੀ ਕਰੋੜਾਂ ਆਏ, ਉਹਨਾਂ ਨੇ ਵੀ ਬੜੇ ਮਹਾਨ ਕੰਮ ਕੀਤੇ, ਉਹਨਾਂ ਨੂੰ ਕੋਈ ਨਹੀਂ ਯਾਦ ਕਰ ਰਿਹਾ ਜੀ, ਕਿਉਂਕਿ ਉਹਨਾਂ ਨੇ ਵੀ ਚਲੇ ਜਾਣਾ ਹੁੰਦਾ, ਬਿਲਕੁਲ, ਤਾਂ ਇਸ ਕਰਕੇ ਜਿਹੜਾ ਹਰ ਇਨਸਾਨ ਹੈ ਕਿ ਆਪਾਂ ਜਦੋਂ ਵੀ ਚੰਗਾ ਕੰਮ ਕਰਨਾ ਉਹਦੇ ਲਈ ਇਹ ਨਹੀਂ ਸੋਚਣਾ ਕਿ ਇਹਦੇ ਬਦਲੇ 'ਚ ਆਪਾਂ ਨੂੰ ਕੁਛ ਆਪਣਾ ਨਾਮ ਹੋਊ ਜਾਂ ਨਹੀਂ ਹੋਊਗਾ, ਤੁਸੀਂ ਬਸ ਆਪਣੀ ਆਪਣੀ ਡਿਊਟੀ ਕਰਦੇ ਜਾਣਾ, ਠੀਕ ਹੈ ਨਾ, ਨਾ ਮਤਲਬ ਉਹ ਭਗਤੀ ਭਾਵ ਨਾਲ, ਜਿਵੇਂ ਕਿ ਹੁਣ ਆਇਨਸਟਾਈਨ ਹੈ, ਜੇ ਉਹਨੂੰ ਕੋਈ ਹੋਰ ਬੰਦਾ ਕੁਛ ਹੋਰ ਦੇਊਗਾ ਕਿ ਤੁਸੀਂ ਆਹ ਕਰ ਲਓ ਜੀ, ਤੁਹਾਨੂੰ ਚੰਗੀ ਸੈਲਰੀ ਮਿਲ ਜਾਏਗੀ, ਤੁਸੀਂ ਆਹ ਕੰਮ ਸ਼ੁਰੂ ਕਰ ਲਓ, ਪਰ ਆਇਨਸਟਾਈਨ ਆਪਣਾ ਹੀ ਕੰਮ ਕਰਨਾ ਹੈ ਜੀ, ਕਿਉਂਕਿ ਉਹ ਇੱਕ ਗਿਆਨ ਯੋਗੀ ਦੀ ਤਰ੍ਹਾਂ ਕੰਮ ਕਰ ਰਿਹਾ, ਗਿਆਨ ਦੀ ਖੋਜ 'ਚ ਨੇ, ਉਹ ਪਰਮਾਤਮਾ ਨੂੰ ਜਾਣਨਾ ਚਾਹੁੰਦੇ ਨੇ ਪਰ ਆਪਣੇ ਤਰੀਕੇ ਨਾਲ ਜਾਣਨਾ ਚਾਹੁੰਦੇ, ਔਰ ਉੱਥੋਂ ਜਿਹੜੀਆਂ ਡਿਸਕਵਰੀਜ਼ ਹੁੰਦੀਆਂ ਜਾਂ ਰਿਸਰਚਾਂ ਹੁੰਦੀਆਂ ਬਾਅਦ 'ਚ, ਉਸ ਉਹਨਾਂ ਦੀ ਜਿਹੜੀ ਭਗਤੀ ਹੈ, ਉਹਨਾਂ ਦਾ ਜਿਹੜਾ ਪ੍ਰੇਮ ਇਸ ਯੂਨੀਵਰਸ ਦੇ ਪ੍ਰਤੀ, ਉੱਥੋਂ ਜਿਹੜਾ ਗਿਆਨ ਨਿਕਲ ਕੇ ਆਉਂਦਾ, ਉਸੇ ਨਾਲ ਇਸ ਸਮਾਜ ਦਾ ਭਲਾ ਹੁੰਦਾ, ਕੋਈ ਨਵੀਂ ਟੈਕਨੋਲੋਜੀ ਇਜਾਦ ਹੋ ਰਹੀ ਹੈ, ਇਹ ਸਭ ਕੁਛ ਫਾਇਦਾ ਹੋ ਰਿਹਾ ਨਾ, ਕਿਉਂਕਿ ਉਹ ਲੱਭ ਰਹੇ ਉਹ ਸੱਚ ਨੂੰ ਹੀ ਨਾ, ਉਹ ਲੋਕ ਨਾ, ਤਾਂ ਇਸ ਕਰਕੇ ਸ਼੍ਰੀ ਕ੍ਰਿਸ਼ਨ ਕਹਿ ਰਹੇ ਨੇ ਕਿ ਉਸਨੂੰ ਅਹੰਕਾਰ ਨਾਲ ਨਹੀਂ ਲੈਣਾ, ਭਗਤੀ ਭਾਵ ਨਾਲ ਹੀ ਲੈਣਾ, ਯਾਨੀ ਕਿ ਨਾ ਤਾਂ ਮੇਰਾ ਜਿਹੜਾ ਭਗਤ ਆ ਐਕਚੁਅਲੀ ਉਹ ਕਦੇ ਵੀ ਐਕਸਾਈਟਡ ਨਹੀਂ ਹੋ ਅਤੇ ਡਿਪਰੈਸਡ ਵੀ ਨਹੀਂ ਹੋ, ਠੀਕ, ਕਿਉਂਕਿ ਡਿਪਰੈਸਡ ਇਸ ਲਈ ਨਹੀਂ ਹੁੰਦਾ ਕਿਉਂਕਿ ਡਿਪਰੈਸ਼ਨ ਲਈ ਕੁਛ ਹੈ ਹੀ ਨਹੀਂ ਇਸ ਧਰਤੀ 'ਤੇ ਨਾ, ਰਾਈਟ, ਕਿਉਂਕਿ ਜੇ ਤੁਸੀਂ ਡਿਪਰੈਸ਼ਨ ਇਸ ਕਰਕੇ ਹੋ ਕਿ ਤੁਹਾਡੇ ਹੱਥੋਂ ਕੁਛ ਨਿਕਲ ਜੂਗਾ ਤਾਂ ਉਹ ਨਿਕਲ ਹੀ ਜਾਣਾ, ਬਿਲਕੁਲ, ਸਮਝ ਨਾ, ਅਲਟੀਮੇਟਲੀ ਤਾਂ ਰਹਿਣਾ, ਅਲਟੀਮੇਟਲੀ ਤਾਂ ਜਾਣਾ ਹੀ ਜਾਣਾ, ਤਾਂ ਉਸ ਚੀਜ਼ ਨੂੰ ਸਮਝ ਲੈਣਾ ਕਿ ਡਿਪਰੈਸ਼ਨ ਕਿਸ ਚੀਜ਼ ਦਾ, ਬਿਲਕੁਲ, ਜੇ ਆਪਾਂ ਨੂੰ ਡਰ ਆ ਤਾਂ ਉਸ ਤੋਂ ਤੁਸੀਂ ਤਿਆਰੀ ਕਰਨੀ ਹੈ, ਜਿਵੇਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਾਂ ਦਿਨ ਅਤੇ ਰਾਤ ਹੈ, ਹੁਣ ਜੇ ਬੰਦਾ ਕੋਈ ਕਹੇ ਦਿਨ ਦੀ ਗੱਲ
ਤਾਂ ਇਸ ਤਰ੍ਹਾਂ ਜਿਵੇਂ ਆਪਾਂ ਇਕੱਲੇ ਜੀਵਨ ਜੀਵਨ ਦੀ ਗੱਲ ਕਰੀ ਨੇ, ਮ੍ਰਿਤਿਊ ਸਾਨੂੰ ਯਾਦ ਨਹੀਂ, ਤਾਂ ਇੱਕ ਪੂਰਨ ਗਿਆਨ ਨਹੀਂ ਹੈਗਾ। ਤਾਂ ਇਸ ਪੂਰਨ ਗਿਆਨ ਨੂੰ ਪਕੜਨਾ ਵੀ ਜੀਵਨ ਅਤੇ ਮ੍ਰਿਤਿਊ ਵੀ ਇਕੱਠੇ ਚੱਲਦੇ ਨੇ, ਔਰ ਇਹਨੂੰ ਜਦੋਂ ਤੁਸੀਂ ਸਮਝਣ ਲੱਗ ਗਏ ਤਾਂ ਜਿਹੜਾ ਕੋਈ ਡਿਪਰੈਸ਼ਨ ਵੀ ਹੈ ਜਿਹੜਾ ਉਹ ਵੀ ਜੀਵਨ ਦੇ ਵਿੱਚੋਂ ਖਤਮ ਹੋਣ ਲੱਗ ਜੂਗਾ। ਔਰ ਜਿਹੜੀ ਤੁਹਾਡੀ ਅਨਸੈਸਰੀ ਐਕਸਾਈਟਮੈਂਟ ਹੈ ਕਿ ਮੈਂ ਕੁਛ ਅਲੱਗ ਕਰ ਰਿਹਾ ਜਾਂ ਉਹਦੇ ਨਾਲ ਈਗੋ ਜੁੜਿਆ ਵਾ, ਉਹ ਵੀ ਚੀਜ਼ ਮਤਲਬ ਹੌਲੀ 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 ਮਤਲਬ ਔਰ ਦੂਸਰੇ ਨੂੰ ਜੱਜ ਕਰਨ ਦੀ ਵੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਆਪ ਨੂੰ ਦੇਖੋ, ਮਾਣ ਅਪਮਾਨ 'ਚ ਵੀ ਨਹੀਂ ਪੈਣਾ ਕਿ ਜਿਵੇਂ ਮੰਨ ਲਓ ਕਿਸੇ ਨੇ ਕੁਛ ਕਹਿਤਾ ਤਾਂ ਸਾਨੂੰ ਫੀਲ ਹੋ ਜਾਂਦਾ ਨਾਲ ਦੀ ਨਾਲ, ਔਰ ਆਪਾਂ ਨੂੰ ਯਾਦ ਨਹੀਂ ਰਹਿੰਦਾ ਆਪਾਂ ਕੁਛ ਹੈ ਨਾ। ਤੁਸੀਂ ਇੱਥੇ ਹਜ਼ਾਰ ਕਰੋੜਾਂ ਲੋਕਾਂ ਨੂੰ ਮਿਲੋ ਧਰਤੀ 'ਤੇ, ਉਹ ਕਹਿਣਗੇ ਕਿ ਮੈਨੂੰ ਕਿਸੇ ਨੇ ਫਲਾਣੇ ਬੰਦੇ ਤੋਂ ਦੁੱਖ ਮਿਲਿਆ, ਮੈਨੂੰ ਇਹ ਤੋਂ ਧੋਖਾ ਮਿਲਿਆ ਜਾਂ ਮੇਰੇ ਨਾਲ ਐਂ ਹੋਇਆ, ਸਾਰੇ ਇਹ ਕਹਿਣਗੇ। ਪਰ ਜਿਹਨੂੰ ਐਂ ਪੁੱਛੋ ਕਿ ਸਾਰਿਆਂ ਨੇ ਤੁਹਾਡੇ ਨਾਲ ਬੁਰੀ ਕੀਤੀ, ਤੁਸੀਂ ਆਪਣਾ ਤਾਂ ਦੱਸੋ, ਇੱਕ ਤਾਂ ਗਲਤੀ ਹੋਊ ਤੁਹਾਡੀ, ਉਹ ਇੱਕ ਵੀ ਨਹੀਂ, ਉਹ ਯਾਦ ਨਹੀਂ, ਉਹ ਯਾਦ ਨਹੀਂ, ਸਮਝ। ਇਨਸਾਨ ਕਿਸ ਤਰ੍ਹਾਂ ਸੋਚਦਾ, ਔਰ ਆਪਾਂ ਗਲਤੀਆਂ ਕਰਦੇ ਜਾ ਰਹੇ ਹਾਂ ਕਰਦੇ ਜਾ ਰਹੇ ਹਾਂ, ਉਹਨਾਂ ਦੀ ਕੋਈ ਅਸੈਸਮੈਂਟ ਨਹੀਂ ਹੁੰਦੀ ਨਾ। ਪਰ ਦੂਸਰਿਆਂ ਨੇ ਆਪਾਂ ਸਾਰਿਆਂ ਦੇ ਇਹ ਲਿਸਟ ਬਣਾਈ ਵੀ ਹੈ ਵੀ ਇਹਨਾਂ ਨੇ ਸਾਡੇ ਨਾਲ ਆਇਆ ਕੀਤੀ, ਆਹ ਦੇਖੋ ਪਹਿਲਾ ਨੰਬਰ, ਦੋ ਨੰਬਰ, ਤਿੰਨ ਨੰਬਰ, ਪੂਰੀ ਲਿਸਟ ਬਣਾਈ ਵੀ, ਔਰ ਕਦੇ ਭੁੱਲ ਨਹੀਂ ਰਹੇ ਆਪਾਂ ਉਹਨਾਂ ਗੱਲਾਂ ਨੂੰ। ਤਾਂ ਇਸ ਕਰਕੇ ਸ਼੍ਰੀ ਕ੍ਰਿਸ਼ਨ ਗੀਤਾ 'ਚ ਕੀ ਕਹਿ ਰਹੇ ਕਿ ਜਿਹੜਾ ਮੇਰਾ ਭਗਤ ਹੈ ਉਹ ਇਹਨਾਂ ਚੱਕਰਾਂ 'ਚ ਨਹੀਂ ਪੈਂਦਾ, ਉਹ ਆਪਣੀ ਅਸੈਸਮੈਂਟ ਕਰਦਾ, ਉਹ ਸਿਰਫ ਪਰਮਾਤਮਾ ਨਾਲ ਜੁੜਨ ਦੀ ਗੱਲ ਸੋਚ ਰਿਹਾ ਆਪਣੇ ਬਾਰੇ, ਔਰ ਦੂਸਰਿਆਂ ਨੂੰ ਬਾਹਲੀ ਅਸੈਸਮੈਂਟ 'ਚ ਨਹੀਂ ਪੈਂਦਾ, ਕਿਉਂਕਿ ਉਹਦਾ ਜਿਹੜਾ ਟਾਈਮ ਹੈ ਉਹ ਹੋਰ ਭਗਤੀ 'ਚ ਜਾਂਦਾ, ਪ੍ਰੇਮ 'ਚ ਜਾਊ ਜਾਂ ਗਿਆਨ 'ਚ ਜਾਊ ਜਾਂ ਉਹ ਕਰਮ 'ਤੇ ਲੱਗਿਆ। ਠੀਕ, ਇਹ ਸ਼੍ਰੀ ਕ੍ਰਿਸ਼ਨ ਜਿਹੜੇ ਹੈਗੇ ਉਹ ਮਤਲਬ ਇਸ ਚੀਜ਼ ਨੂੰ ਸਮਝਾਉਣ ਦੀ ਭਗਤੀ ਯੋਗ ਦੇ ਵਿੱਚ ਕਰ ਰਹੇ ਕਿ ਜਿਹੜਾ ਪ੍ਰੇਮ ਹੈ ਇਹਨੂੰ ਵੀ ਪਕੜੋ, ਗਿਆਨ ਨੂੰ ਪਕੜੋ, ਕਰਮ ਨੂੰ ਪਕੜੋ। ਬਿਲਕੁਲ ਜੀ, ਜੀਵਨ ਦੇ ਵਿੱਚ ਉਹੀ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਕਿ ਮਾਨ ਅਪਮਾਨ, ਲਾਭ ਨੁਕਸਾਨ, ਇਹਨਾਂ ਚੀਜ਼ਾਂ ਤੋਂ ਜਦੋਂ ਉੱਤੇ ਉੱਠ ਜਾਵਾਂਗੇ ਅਸੀਂ, ਤਾਂ ਅਸੀਂ ਜੀਵਨ ਦਾ ਜੋ ਮਕਸਦ ਹੈ ਉਸਨੂੰ ਅਸੀਂ ਪ੍ਰਾਪਤ ਕਰ ਲਾਂਗੇ। ਤੁਹਾਡਾ ਬਹੁਤ ਧੰਨਵਾਦ ਜੀ, ਇਸ ਵਿਸ਼ੇ 'ਤੇ ਆ ਕੇ ਸਾਡੇ ਨਾਲ ਸਾਂਝ ਪਾਇਆ ਕਰਦੇ ਹੋ, ਧੰਨਵਾਦ ਤੁਹਾਡਾ, ਨਮਸਕਾਰ ਜੀ। ਇਸ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7755 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ, harpreetsingshow@gmail.com। ਆਚਾਰਿਆ ਅਮਨ ਨਾਲ ਤੁਸੀਂ ਡਾਇਰੈਕਟਲੀ ਵੀ ਗੱਲਬਾਤ ਕਰ ਸਕਦੇ ਹੋ ਅਤੇ ਸਕਰੀਨ 'ਤੇ ਦਿੱਤੇ ਹੋਏ ਫੋਨ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਉਸ ਦੇ ਨਾਲ ਹੀ ਜਿੱਥੇ ਅਸੀਂ ਤੁਹਾਡੇ ਧੰਨਵਾਦੀ ਹਾਂ ਕਿ ਪਿਛਲੇ 4 ਸਾਲਾਂ ਤੋਂ ਤੁਸੀਂ ਸਾਨੂੰ ਸਹਿਯੋਗ ਦੇ ਰਹੇ ਹੋ ਅਤੇ ਅਸੀਂ ਹਰ ਰੋਜ਼ ਤੁਹਾਡੇ ਘਰਾਂ ਵਿੱਚ ਆ ਕੇ ਇਹਨਾਂ ਇਸ਼ੂਜ਼ ਬਾਰੇ ਡਿਸਕਸ ਕਰ ਰਹੇ ਹਾਂ। ਸਾਨੂੰ ਬੜਾ ਮਾਣ ਹੈ ਇਸ ਉੱਤੇ ਕਿਉਂਕਿ ਇਹ ਇਕੱਲਾ ਪ੍ਰੋਗਰਾਮ ਹੈ ਉੱਤਰੀ ਅਮਰੀਕਾ ਦਾ ਜਿਸ ਵਿੱਚ ਕਿ ਹਰ ਰੋਜ਼ ਸਪਿਰਚੁਅਲਿਟੀ ਬਾਰੇ ਡਿਸਕਸ਼ਨ ਹੁੰਦੀ ਹੈ। ਅਗੇਨ, ਇਸ ਪ੍ਰੋਗਰਾਮ ਨੂੰ ਅੱਗੇ ਚਲਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਅਸੀਂ ਸਮਾਂ ਖਰੀਦਦੇ ਹਾਂ ਜੋਏ ਟੀ ਵੀ ਤੋਂ ਅਤੇ ਉਸ ਤੋਂ ਬਾਅਦ ਤੁਹਾਡੇ ਤੱਕ ਪਹੁੰਚ ਕਰਦੇ ਹਾਂ। ਸੋ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਥਰੂ ਸਪੋਂਸਰਸ਼ਿਪ ਜਾਂ ਐਡਵਰਟਾਈਜ਼ਮੈਂਟ ਜ਼ਰੂਰ ਸਪੋਰਟ ਕਰੋ ਤਾਂ ਕਿ ਨਿਰੰਤਰ ਹਰ ਰੋਜ਼ ਅਸੀਂ ਤੁਹਾਡੇ ਘਰਾਂ ਵਿੱਚ ਇਹਨਾਂ ਇਸ਼ੂਜ਼ ਬਾਰੇ ਡਿਸਕਸ਼ਨ ਕਰ ਸਕੀਏ। ਕੋਈ ਵੀ ਇਨਫੋਰਮੇਸ਼ਨ ਲੈਣੀ ਹੋਏ ਤਾਂ ਸੰਪਰਕ ਕਰ ਸਕਦੇ ਹੋ 604-603-7755। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।